लेख नानक दुखिया सब संसार, इसका मतलब की है नानक दुखिया सब संसार। एनीवन, प्रभगुण, अशीन, इसका मतलब की है तुकदा। ओके, खुशी। यस खुशी, गुड गुड आफ्टरनून मैम। आफ्टरनून बेटा। मैम इस दुख का मतलब है कि संसार विच हर इंसान दुखी है, कोई भी इस तरह का नहीं है जिहड़ा अपनी जिंदगी नाल पूरी तरह नाल खुश होवे या संतुष्ट होवे। वेरी गुड, ठीक है, राइट। सो तुक का मतलब की है कि सारे दुखी ने, है ना, गुरु नानक देव जी की तुक है, ते गुरु नानक देव जी अनुसार सारे दुखी ने, जिन्ने भी इस धरती ते जीव हन, चाहे छोटा है वड्डा है, सब दुखी ने, ठीक है। कोई भी सुखी नहीं है, किसी नू पैसे दा सुख प्राप्त करना है वो ता दुखी है, मैं कितना पैसा है ना इकट्ठा करांगा। तुसी दुखी हो चाहे तुहानू घर विच सारियां फैसिलिटीज पेरेंट्स लिया के देंदे ने, तुसी दुखी हो कि हुण देखो तुसी टेंशन च आ गए ना, हुण तुसी टेस्ट किद्दां करोगे, है ना। फिर तुसी दुखी हो सकते हो कि आपां वध तों वध मार्क्स किद्दां लैके आने ने, है ना। होर छोटे छोटे बच्चे, अजकल छोटे छोटे बच्चों भी बड़ी प्रॉब्लम्स ने, ठीक है, उन्हां नू भी इन्ना सारा बर्डन हुंदा है ना, ते उन्हां नू भी टेंशन हुंदी है कि आपां मार्क्स किद्दां लैके आने ने। अमीर नू, गरीब नू, हर किसी नू दुख ही दुख है, ठीक है। सो पहला आपां लिखांगे भूमिका। भूमिका जिहड़ी मैं तुहानू मिठा तीवी नानका विच लिखाई सी, या प्रभु ने जिहड़ी एक बारी बोली सी, ठीक है, तुसी ओ भी लिख सकदे हो। भूमिका दे विच तुसी लिखोगे कि संसार जिहड़ा है वह परमात्मा की सिरजी हुई एक अनमोल चीज है। परमात्मा ने दुनिया नूं सिरजिया ना, इत्थे जिहड़े भी व्यक्ति ने वो कर्म करन लई आए हुए ने, चंगे काम करन लई आए हुए ने। परमात्मा ने मनुख नूं सिरजिया सी, उहदा एक उद्देश सी, ठीक है। वो गल अलग है कि मनुख जिहड़ा है वो इस दुनिया ते आके जिहड़ा उहदा मूल उद्देश है उहनूं भुल गया है, ठीक है। परमात्मा ने सिरजिया सी परमात्मा दा नाम लवे, चंगे काम करे, पर दुनिया दे विच आके मनुख अपनी ही ईगो दे विच लगा होया है ना, पैसा कमाउण दी होड़ विच लगा होया है। सो वो चंगे कर्मां तों भटक गया ते माड़े कम्मां विच पै गया, ठीक है। सो इसलिए गुरु जी कहिंदे हन कि परमात्मा दी सिरजी हुई इस दुनिया दे विच चंगे काम करन लई मनुख नूं भेजा सी, पर मनुख अपनियां इच्छावां दे करके, ठीक है, वो गलत कम्मां वल तुर पिया, जां उहदी इच्छावां दी पूर्ति लई उसने माड़े कर्म करने शुरू कर दिते, ठीक है। सो इस तरह तुसी भूमिका लिख लोगे, राइट। उस तो बाद विच लिखोगे तुक दा अर्थ, जो तुहानू हुण खुशी ने दस्या सी कि इस तुक नू श्री गुरु नानक देव जी ने उचारिया होया है, उन्होंने उच्चारण की हुई है, ठीक है। सो इस तुक दा अर्थ की है, संसार विच सारे ही दुखी हन, इस जगत दे सारे प्राणी दुखां विच घिरे हुए हन, जिसनू कोई किसी नू कोई दुख है, किसी नू कोई दुख है, ठीक है। हर कोई समझदा है मेरा दुख वड्डा है, दूसरे का दुख छोटा है। हुण देखो आपां इदां करदे आ ना, असीं सानू कोई दुख हुंदा आपां कहिंदे आ मेरा दुख वड्डा है, तेरा तां एवें ही है दुख, है ना। मतलब जे असीं देखो हॉस्पिटल विच कोई मरीज है, असीं उहनूं देखण जांदे आ, है ना, ते असीं की करदे आ उहदा हाल चाल पुछदे आ, नेचुरली पुछांगे, है ना, हाल चाल पुछणगे आ। अच्छा, 1-2 मिनट आपां उहदा हाल चाल पुछ लिया, बाद विच फिर असीं आपणे ही रोणे रो के बहि जांदे आ, है ना। हाँ, मैनूं वी इह बीमारी सी, हाँ फलाणे नूं इह बीमारी सी, मेरे उह रिश्तेदार नूं इह बीमारी सी। असीं उहनूं एक सिंपथी, एक हौसला ते की देणा कि कोई गल नहीं, तू ठीक हो जाएगा, ठीक है, कि थोड़ी जी हिम्मत रख, हौसला रख। असीं उहनूं होर ही डरा के आ जाने हाँ, ठीक है। इह तों पता लगदा है कि असीं यही सोचदे हाँ कि साडा दुख वड्डा है, दूसरे का दुख है ही नहीं, ठीक है। सो इहदे विच तुसीं कोटेशन लिख सकते हो, फरीदा मैं जानिया दुख मुझको, दुख सभाए जग, ऊंचे चढ़ के देखिया ते घर घर ही अग, ठीक है। फरीद जी दी है इह, फरीदा मैं जानिया दुख मुझको, दुख सुभाए जग, ठीक है। प्रीत जी कहंदे ने कि मैनू लगदा सीगा कि दुख मैनू ही है, पर दुख सारे जग विच है, ऊंचे चढ़ के देखिया, जो तो मैं बाकियां नू देखिया, ठीक है, ऊंचे चढ़ के देखिया
ਤਾਂ ਘਰ ਘਰ ਹੀ ਅੱਗ ਤੇ ਸਾਰੇ ਘਰ ਵਿੱਚ ਕੀ ਹੈ ਦੁੱਖ ਹੀ ਦੁੱਖ ਹੈ ਕੋਈ ਘਰ ਏਦਾਂ ਦਾ ਨਹੀਂ ਹੈ ਜਿੱਥੇ ਕਿ ਦੁੱਖ ਨਾ ਹੋਵੇ ਘਰ ਘਰ ਇਹ ਹੈ ਦੁੱਖ ਠੀਕ ਹੈ ਇਹ ਤੁਸੀਂ ਕੋਟੇਸ਼ਨ ਇਹਦੇ ਵਿੱਚ ਲਿਖ ਸਕਦੇ ਹੋ ਕਲੀਅਰ ਹੈ ਦੈਨ ਨੈਕਸਟ ਪੁਆਇੰਟ ਸੰਸਾਰ ਵਿੱਚ ਸਾਰੇ ਦੁਖੀ ਹਨ ਥਰਡ ਸੰਸਾਰ ਵਿੱਚ ਸਾਰੇ ਦੁਖੀ ਹਨ ਠੀਕ ਹੈ ਜਾਂ ਤੁਸੀਂ ਇਹ ਵਾਲੀ ਤੁੱਕ ਜਿਹੜੀ ਹੈ ਕੋਟੇਸ਼ਨ ਇਹਨੂੰ ਇੱਥੇ ਲੈ ਕੇ ਆ ਸਕਦੇ ਹੋ ਥਰਡ ਪੁਆਇੰਟ ਵਿੱਚ ਯੈਸ ਪ੍ਰਭਗੁਨ मैम जेडी तुसी कोटेशन लिखी है उच्चे उच्चे चढ़ के देखिया ता कर कर एही आग है तुसी दुख लिखिया हुआ सॉरी सॉरी कर कर एही आग ठीक है थैंक यू बेटा ठीक है आग गंगा ओके सो नेक्स्ट है संसार विच सारे दुखी हन पुन इस पॉइंट दे विच आपा की लिख सकते हाँ एनीवन बहुत ज्यादा इजी ऐसे है प्रभगुन मैम इस पॉइंट विच आप ये लिख सकते हैं कि संसार विच कोई भी एहो जिहा इंसान नहीं है जो कि सुखी होवे जिवें अमीर एक बंदा अमीर होके भी उहदे कोल पैसा है पर वह दुखी इस कारण है कि जे उहदा पैसा खत्म हो गया जिहड़ा लालची इंसान है उहनूं दुख इस गल दा जदों उसका पैसा चोरी हो जांदा है ते एक गरीब नूं दुख है कि उस कोल पैसे ही नहीं हैगे ते उसनूं पैसे कदों मिलणगे मैम इस कारण असीं कह सकदे हां कि संसार विच कोई भी सुखी नहीं है ते जिहड़ा परमात्मा दा नां लैंदा है उसनूं ही दुनिया दे सुख प्राप्त हुंदे हन ठीक है वेरी गुड राइट सो संसार विच सारे ही दुखी हन इहदे विच आपां की लिख सकदे हां ਸਾਨੂੰ ਲੱਗਦਾ ਹੈ ਕਿ ਸੰਸਾਰ ਵਿੱਚ ਸਿਰਫ ਗਰੀਬ ਲੋਕ ਹੀ ਦੁਖੀ ਹਨ ਤੇ ਅਮੀਰਾਂ ਕੋਲ ਬਹੁਤ ਪੈਸਾ ਹੈ ਇਸ ਲਈ ਉਹ ਦੁਖੀ ਨਹੀਂ ਹਨ ਨੋ ਠੀਕ ਹੈ ਚਾਹੇ ਬੱਚਾ ਹੈ ਬੁੱਢਾ ਹੈ ਜਵਾਨ ਹੈ ਅਮੀਰ ਹੈ ਗਰੀਬ ਹੈ ਸਾਰੇ ਹੀ ਇਸ ਸੰਸਾਰ ਦੇ ਵਿੱਚ ਦੁਖੀ ਹਨ ਅਮੀਰ ਕਿਉਂ ਦੁਖੀ ਹਨ ਕਿਉਂਕਿ ਉਹਨਾਂ ਕੋਲ ਪੈਸਾ ਆਇਆ ਹੁੰਦਾ ਹੈ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਹੋਰ ਪੈਸਾ ਕਿੱਦਾਂ ਕਮਾਉਣਾ ਜਾਂ ਉਹਨਾਂ ਨੂੰ ਲੱਗਦਾ ਹੈ ਕਿ ਸਾਡਾ ਪੈਸਾ ਕਿਤੇ ਚੋਰੀ ਨਾ ਹੋ ਜਾਵੇ ਇਹੀ ਉਹਨਾਂ ਨੂੰ ਟੈਨਸ਼ਨ ਲੱਗੀ ਰਹਿੰਦੀ ਹੈ ਹੁਣ ਅਸੀਂ ਪਹਿਲਾਂ ਪੜਿਆ ਸੀ ਘਰ ਦਾ ਪਿਆਰ ਹਨਾ ਘਰ ਦਾ ਪਿਆਰ ਦੇ ਵਿੱਚ ਆਪਾਂ ਕੀ ਕੀਤਾ ਸੀਗਾ ਕਿ ਜਿਹੜੇ ਅਮੀਰ ਲੋਕੀ ਹੁੰਦੇ ਨੇ ਉਹ ਪੈਸਾ ਕਮਾਉਣ ਦੀ ਦੌੜ ਵਿੱਚ ਲੱਗੇ ਰਹਿੰਦੇ ਨੇ ਤੇ ਉਹ ਕੀ ਕਰਦੇ ਨੇ ਉਹਨਾਂ ਨੂੰ ਆਪਣੀ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਹੀ ਨਹੀਂ ਮਿਲਦਾ ਉਹ ਮੈਂਟਲੀ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ ਹਨਾ ਜਦੋਂ ਕਿਸੇ ਇਨਸਾਨ ਨੂੰ ਸਹਾਰਾ ਹੀ ਨਾ ਮਿਲੇ ਉਹਦੇ ਦੁੱਖ ਸੁੱਖ ਸਾਂਝੇ ਕਰਨ ਦੇ ਲਈ ਤਾਂ ਉਹ ਦੁਖੀ ਹੋਵੇਗਾ ਹੁਣ ਗਰੀਬ ਹੈ ਗਰੀਬ ਨੇ ਕਿੱਦਾਂ ਦੁਖੀ ਹੋਣਾ ਆ ਗਰੀਬ ਨੇ ਇਸ ਕਰਕੇ ਦੁਖੀ ਹੋਣਾ ਉਹ ਕੋਲ ਪੈਸਾ ਹੀ ਨਹੀਂ ਹੁੰਦਾ ਉਹਨੂੰ ਲੱਗਾ ਰਹਿੰਦਾ ਹੈ ਕਿ ਮੈਂ ਆਪਣੀਆਂ ਘੱਟੋ ਘੱਟ ਜਿਹੜੀਆਂ ਬੇਸਿਕ ਨੀਡਸ ਨੇ ਰੋਟੀ ਕੱਪੜਾ ਮਕਾਨ ਉਹ ਮੈਂ ਪੂਰਾ ਕਿੱਦਾਂ ਕਰਾਂ ਠੀਕ ਹੈ ਉਹਨੂੰ ਉਹਦੀ ਟੈਨਸ਼ਨ ਲੱਗੀ ਰਹਿੰਦੀ ਹੈ ਸੋ ਸੰਸਾਰ ਵਿੱਚ ਸਾਰੇ ਹੀ ਦੁਖੀ ਹਨ ਇੱਕ ਕਹਾਵਤ ਹੈ ਇਹਦੇ ਵਿੱਚ ਤੁਸੀਂ ਕਹਾਵਤ ਲਿਖ ਸਕਦੇ ਹੋ ਵੱਡਿਆਂ ਸਿਰਾਂ ਦੀਆਂ ਵੱਡੀਆਂ ਪੀੜਾਂ ਠੀਕ ਹੈ ਮਤਲਬ ਕੀ ਇਹਦਾ ਕਿ ਜਿੰਨੇ ਅਮੀਰ ਲੋਕ ਹੋਣਗੇ ਉਹਨਾਂ ਦੀਆਂ ਜਿਹੜੀਆਂ ਪੀੜਾਂ ਜਿਹੜੇ ਦਰਦ ਹੋਣਗੇ ਦੁੱਖ ਹੋਣਗੇ ਉਹ ਓਨੇ ਹੀ ਜ਼ਿਆਦਾ ਵੱਡੇ ਹੋਣਗੇ ਠੀਕ ਹੈ ਉਹ ਓਨੇ ਹੀ ਜ਼ਿਆਦਾ ਦੁਖੀ ਹੋਣਗੇ ਠੀਕ ਹੈ ਤੇ ਇਸ ਲਈ ਸੰਸਾਰ ਵਿੱਚ ਜਿੰਨੇ ਵੀ ਲੋਕੀ ਨੇ ਉਹ ਸਾਰੇ ਦੇ ਸਾਰੇ ਦੁਖੀ ਹੀ ਹਨ ਠੀਕ ਹੈ ਕੋਈ ਵੀ ਏਦਾਂ ਦਾ ਇਨਸਾਨ ਨਹੀਂ ਹੈ ਜਿਹੜਾ ਸੁਖੀ ਹੋਵੇ ਹਾਂ ਪਰ ਇਹ ਨਹੀਂ ਗੱਲ ਕਿ ਸਾਰੇ ਹੀ ਦੁਖੀ ਹੁੰਦੇ ਹਨ ਜਾਂ ਕੋਈ ਏਦਾਂ ਦਾ ਨਹੀਂ ਜਿਹਨੂੰ ਕੋਈ ਦੁੱਖ ਨਾ ਹੋਵੇ ਹੁੰਦੇ ਸਾਰਿਆਂ ਨੂੰ ਦੁੱਖ ਹੁੰਦੇ ਆ ਆਪਣੀ ਆਪਣੀ ਲਾਈਫ ਦੇ ਵਿੱਚ ਪਰ ਇਸ ਦੁੱਖ ਵਿੱਚੋਂ ਦੀ ਉਹੀ ਪਾਰ ਹੋ ਸਕਦਾ ਹੈ ਜਿਹੜਾ ਵਿਅਕਤੀ ਤਾਂ ਧੀਰਜ ਦੇ ਨਾਲ ਹੌਸਲੇ ਦੇ ਨਾਲ ਕੰਮ ਲਵੇ ਹਨਾ ਪਰਮਾਤਮਾ ਦਾ ਨਾਮ ਜਪੇ ਇਹ ਸਾਰੇ ਦੁੱਖ ਫਿਰ ਦੂਰ ਹੋ ਜਾਂਦੇ ਹਨ ਠੀਕ ਹੈ ਨੈਕਸਟ ਪੁਆਇੰਟ ਲਿਖੋ ਸੰਸਾਰ ਦੁੱਖਾਂ ਦਾ ਘਰ ਹੈ ਸੰਸਾਰ ਦੁੱਖਾਂ ਦਾ ਘਰ ਹੈ ਇਹ ਆਲਮੋਸਟ ਥਰਡ ਪੁਆਇੰਟ ਦੇ ਨਾਲ ਹੀ ਮਿਲਦਾ ਜੁਲਦਾ ਹੈ ਠੀਕ ਹੈ
ਇਹਦੇ ਵਿੱਚ ਤੁਸੀਂ ਲਿਖਣਾ ਹੈ ਕਿ ਸੰਸਾਰ ਜਿਹੜਾ ਦੁੱਖਾਂ ਦਾ ਘਰ ਹੈ, ਹਰ ਕੋਈ ਵਿਅਕਤੀ ਕੋਈ ਨਾ ਕੋਈ ਪਰੇਸ਼ਾਨੀ ਦੇ ਵਿੱਚ ਘਿਰਿਆ ਹੋਇਆ ਹੈ, ਹਰ ਇੱਕ ਨੂੰ ਕੋਈ ਨਾ ਕੋਈ ਦੁੱਖ ਲੱਗਾ ਹੀ ਰਹਿੰਦਾ ਹੈ। ਸੋ ਸੰਸਾਰ ਵਿੱਚ ਕੋਈ ਵੀ ਏਦਾਂ ਦਾ ਵਿਅਕਤੀ ਨਹੀਂ ਹੈ ਜਿਹਨੂੰ ਕੋਈ ਵੀ ਦੁੱਖ ਨਾ ਹੋਵੇ। ਠੀਕ ਹੈ, ਆਲਮੋਸਟ ਸੇਮ। ਨੈਕਸਟ ਲਿਖੋ, ਇਹ ਪੁਆਇੰਟ ਤੁਹਾਡੀ ਬੁੱਕ ਵਿੱਚ ਨਹੀਂ ਹੈ, ਇਹਨੂੰ ਤੁਸੀਂ ਲਿਖ ਸਕਦੇ ਹੋ। ਅਮੀਰ ਗਰੀਬ ਦੇ ਦੁੱਖ ਸਾਂਝੇ, ਠੀਕ ਹੈ, ਅਮੀਰ ਗਰੀਬ ਦੇ ਦੁੱਖ ਸਾਂਝੇ। ਕਿਹੜੇ ਕਿਹੜੇ ਏਦਾਂ ਦੇ ਦੁੱਖ ਨੇ ਜਿਹੜੇ ਅਮੀਰ ਦੇ ਵੀ ਸਾਂਝੇ ਨੇ ਤੇ ਗਰੀਬ ਦੇ ਵੀ ਸਾਂਝੇ ਨੇ? ਵੈਸੇ ਕਾਫੀ ਸਾਰੇ ਏਦਾਂ ਦੇ ਦੁੱਖ ਨੇ ਜਿਹੜੇ ਅਮੀਰਾਂ ਦੇ ਅਲੱਗ ਹੁੰਦੇ ਨੇ, ਫੋਰ ਐਗਜ਼ਾਮਪਲ ਪੈਸੇ ਨੂੰ ਲੈ ਕੇ, ਠੀਕ ਹੈ, ਪੈਸਾ ਉਹਨੇ ਕਿੱਦਾਂ ਕਮਾਉਣਾ ਹੈ, ਠੀਕ ਹੈ। ਅਮੀਰਾਂ ਦੀ ਬਿਮਾਰੀਆਂ, ਠੀਕ ਹੈ, ਬਿਮਾਰੀਆਂ ਪਰ ਅਲੱਗ ਅਲੱਗ ਨਹੀਂ ਹੁੰਦੀਆਂ, ਬਿਮਾਰੀਆਂ ਸੇਮ ਹੀ ਹੁੰਦੀਆਂ ਨੇ। ਓਕੇ, ਸੋ ਏਦਾਂ ਦੇ ਬਹੁਤ ਸਾਰੇ ਦੁੱਖ ਨੇ ਜਿਹੜੇ ਕਿ ਅਮੀਰਾਂ ਦੇ ਗਰੀਬਾਂ ਦੇ ਸਾਂਝੇ ਹੁੰਦੇ ਨੇ। ਫੋਰ ਐਗਜ਼ਾਮਪਲ, ਜਦੋਂ ਕਿਸੇ ਮਿੱਤਰ ਜਾਂ ਰਿਸ਼ਤੇਦਾਰ ਦੀ ਮੌਤ ਹੁੰਦੀ ਹੈ, ਦੁੱਖ ਦੋਨਾਂ ਨੂੰ ਲੱਗਦਾ ਹੈ, ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ, ਹਨਾ, ਉੱਥੇ ਪੈਸਾ ਤਾਂ ਨਹੀਂ ਕੰਮ ਆਉਣਾ, ਠੀਕ ਹੈ। ਹੋਰ ਬਿਮਾਰੀ, ਬਿਮਾਰੀ ਅਮੀਰ ਤੇ ਗਰੀਬ ਨੂੰ ਦੇਖ ਕੇ ਥੋੜੀ ਆਉਂਦੀ ਹੈ ਕਿ ਉਹ ਅਮੀਰ ਹੈ ਮੈਂ ਉੱਥੋਂ ਜਾਣਾ ਨਹੀਂ, ਉਹ ਗਰੀਬ ਹੈ ਤੇ ਮੈਂ ਉੱਥੋਂ ਚਲੇ ਜਾਣਾ। ਨੋ, ਬਿਮਾਰੀ ਦੋਨਾਂ ਪਾਸੇ ਆ ਸਕਦੀ ਹੈ, ਅਮੀਰ ਨੂੰ ਵੀ ਆ ਸਕਦੀ ਹੈ ਗਰੀਬ ਨੂੰ ਵੀ ਆ ਸਕਦੀ ਹੈ, ਠੀਕ ਹੈ। ਮੌਤ, ਮੌਤ ਵੀ ਹਰ ਕਿਸੇ ਨੂੰ ਆਉਣੀ ਹੈ, ਯੂਨੀਵਰਸਲ ਟਰੁੱਥ ਹੈ, ਠੀਕ ਹੈ। ਸੋ ਮੌਤ ਵੀ ਸਾਂਝਾ ਦੁੱਖ ਹੈ। ਦੁਰਘਟਨਾਵਾਂ, ਮਿਸ ਹੈਪਨਿੰਗ, ਅਮੀਰ ਦੇ ਨਾਲ ਵੀ ਹੋ ਸਕਦੀ ਹੈ ਗਰੀਬ ਦੇ ਨਾਲ ਵੀ ਹੋ ਸਕਦੀ ਹੈ, ਠੀਕ ਹੈ। ਧਨ ਦੀ ਚੋਰੀ, ਧਨ ਦੀ ਚੋਰੀ ਕਿੱਦਾਂ, ਅਮੀਰ ਨੂੰ ਟੈਨਸ਼ਨ ਹੋਏਗੀ ਕਿ ਜਿਹੜੀ ਉਹਦੀ ਧਨ ਹੈ ਉਹ ਤੋਂ ਬਹੁਤ ਜ਼ਿਆਦਾ ਹੈ, ਉਹ ਚੋਰੀ ਹੋ ਜਾਏਗਾ, ਜੇ ਗਰੀਬ ਤੋਂ ਵੀ ਥੋੜਾ ਬਹੁਤਾ ਹੈ। ਕਈ ਵਾਰੀ ਜਿਹੜਾ ਚੋਰ ਹੁੰਦਾ ਹੈ ਉਹ ਗਰੀਬ ਘਰ ਨੂੰ ਵੀ ਨਹੀਂ ਛੱਡਦਾ, ਉੱਥੋਂ ਵੀ ਜਿਹੜਾ ਮਾੜਾ ਮੋਟਾ ਉਹਨੂੰ ਮਿਲਦਾ ਉਹ ਵੀ ਲੈ ਕੇ ਭੱਜ ਜਾਂਦਾ, ਠੀਕ ਹੈ। ਸੋ ਧਨ ਦੀ ਚੋਰੀ, ਔਲਾਦ ਦਾ ਨਾ ਹੋਣਾ, ਜ਼ਰੂਰੀ ਥੋੜ੍ਹੀ ਨਾ ਕਿ ਅਮੀਰਾਂ ਦੇ ਘਰ ਔਲਾਦ ਹੁੰਦੀ ਹੈ ਅਤੇ ਗਰੀਬਾਂ ਦੇ ਘਰ ਨਹੀਂ ਹੁੰਦੀ, ਏਦਾਂ ਨਹੀਂ ਹੁੰਦਾ, ਠੀਕ ਹੈ। ਇਹ ਤਾਂ ਪਰਮਾਤਮਾ ਦੀ ਬਖਸ਼ੀ ਹੋਈ ਚੀਜ਼ ਹੈ। ਸੋ ਜੇ ਕਿਸੇ ਦੇ ਸੰਤਾਨ ਨਹੀਂ ਹੈ ਉਹ ਦੁਖੀ ਹੈ, ਠੀਕ ਹੈ। ਹੋਰ, ਔਲਾਦ ਦਾ ਚੰਗਾ ਨਾ ਨਿਕਲਣਾ, ਅਮੀਰਾਂ ਦੀ ਔਲਾਦ ਕੀ ਹੁੰਦੀ ਹੈ, ਉਹਨਾਂ ਨੇ, ਉਹਨਾਂ ਨੂੰ ਪੈਸਾ ਮਿਲਿਆ ਹੁੰਦਾ ਹੈ, ਹਨਾ, ਉਹ ਓਵਰ ਪੈਂਪਰਡ ਹੁੰਦੇ ਆ ਅਤੇ ਉਹਨਾਂ ਨੇ ਗਲਤ ਕੰਮਾਂ ਵਿੱਚ, ਨਸ਼ਿਆਂ ਵਗੈਰਾ ਵਿੱਚ ਚਲ ਜਾਂਦੇ ਨੇ। ਗਰੀਬ ਦੇ ਨਾਲ ਵੀ ਇੱਦਾਂ ਹੁੰਦਾ ਹੈ, ਗਰੀਬ ਦੀ ਜਿਹੜੀ ਔਲਾਦ ਹੈ ਉਹ ਵੀ ਨਹੀਂ ਚੰਗੀ ਨਿਕਲਦੀ। ਕਿਉਂ ਨਹੀਂ ਚੰਗੀ ਨਿਕਲਦੀ? ਅਮੀਰਾਂ ਦੇ ਕੋਲ ਵਾਧੂ ਪੈਸਾ ਹੁੰਦਾ ਹੈ ਤੇ ਗਰੀਬਾਂ ਕੋਲ ਪੈਸਾ ਨਹੀਂ ਹੁੰਦਾ, ਤੇ ਉਹਨਾਂ ਨੂੰ ਹੁੰਦਾ ਹੈ ਕਿ ਆਪਾਂ ਗਲਤ ਤਰੀਕੇ ਦੇ ਨਾਲ ਜਿਹੜਾ ਪੈਸਾ ਹੈ ਉਹ ਕਮਾ ਲਈਏ, ਇਸ ਲਈ ਉਹ ਚੋਰੀ, ਹਨਾ, ਝੂਠ, ਫਰੇਬ, ਨਸ਼ੇ, ਏਦਾਂ ਦੀਆਂ ਚੀਜ਼ਾਂ ਵਿੱਚ ਫਸ ਜਾਂਦੇ ਨੇ। ਹੋਰ ਇਸ ਤੋਂ ਇਲਾਵਾ, ਜਿਸ ਤਰ੍ਹਾਂ ਘਰ ਵਿੱਚ ਛੋਟੀ ਮੋਟੀ ਲੜਾਈ ਹੋ ਗਈ, ਮੂੰਹ ਸਾਸੀ ਲੜਾਈ ਹੋ ਗਈ, ਇਹ ਵੀ ਅਮੀਰ ਗਰੀਬ ਦੋਨਾਂ ਦੇ ਦੁੱਖ ਸਾਂਝੇ ਹੀ ਹਨ, ਠੀਕ ਹੈ। ਨੌਕਰੀ ਲਈ ਕਈ ਏਦਾਂ ਦੇ, ਹੁਣ ਇਹ ਨਹੀਂ ਹੈਗਾ ਕਿ ਅਮੀਰਾਂ ਨੂੰ ਹਰ ਥਾਂ ਤੇ ਨੌਕਰੀ ਮਿਲਦੀ ਹੈ, ਨੋ, ਹਲੇ ਵੀ ਕੁਛ ਸੈਕਟਰਸ ਏਦਾਂ ਦੇ ਨੇ, ਕੁਛ ਫੀਲਡਸ ਏਦਾਂ ਦੀਆਂ ਨੇ ਜਿੱਥੇ ਸਿਰਫ ਕੁਆਲੀਫਿਕੇਸ਼ਨ ਨੂੰ ਪ੍ਰੈਫਰ ਕੀਤਾ ਜਾਂਦਾ ਹੈ, ਠੀਕ ਹੈ। ਨਹੀਂ ਤਾਂ ਕਈ ਥਾਵਾਂ ਏਦਾਂ ਦੀਆਂ ਨੇ ਜਿੱਥੇ ਕੁਆਲੀਫਿਕੇਸ਼ਨ ਨੂੰ ਪ੍ਰੈਫਰ ਨਹੀਂ ਕੀਤਾ ਜਾਂਦਾ, ਉੱਥੇ ਤੁਸੀਂ ਰਿਸ਼ਵਤ ਦੇ ਦਿੱਤੀ, ਚਾਹੇ ਮੁੰਡਾ ਦੱਸ ਹੀ ਕਿਉਂ ਨਾ ਪੜਿਆ ਹੋਵੇ, ਚਾਹੇ ਉਹਨੂੰ ਲਿਖਣਾ ਕੁਛ ਨਾ ਆਉਂਦਾ ਹੋਵੇ, ਉਹ ਵੀ ਵੱਡੀ ਪੋਸਟ ਤੇ ਹੁੰਦਾ ਹੈ, ਨੋ। ਪਰ ਕੁਛ ਫੀਲਡਸ ਏਦਾਂ ਦੇ ਵੀ ਨੇ ਜਿੱਥੇ ਹਲੇ ਵੀ ਇਮਾਨਦਾਰੀ ਚੱਲਦੀ ਹੈ, ਠੀਕ ਹੈ, ਤੇ ਉੱਥੇ ਹਲੇ ਵੀ ਕੁਆਲੀਫਿਕੇਸ਼ਨ ਦੇ ਅਕੋਰਡਿੰਗਲੀ ਨੌਕਰੀ ਦਿੱਤੀ ਜਾਂਦੀ ਹੈ। ਸੋ ਜੇ ਅਮੀਰ ਪੜਿਆ ਹੀ ਨਹੀਂ ਹੋਏਗਾ ਤੇ ਫਿਰ ਉਹਨੂੰ ਨੌਕਰੀ ਕਿੱਥੋਂ ਮਿਲੇਗੀ, ਠੀਕ ਹੈ। ਸੋ ਨੌਕਰੀ ਵਾਲੀ ਥਾਂ ਉੱਤੇ ਝਗੜੇ, ਆਪਸੀ ਝਗੜੇ, ਇਹ ਜਿੰਨੇ ਵੀ ਰੀਜ਼ਨਸ ਨੇ ਇਹ ਅਮੀਰ ਤੇ ਗਰੀਬ ਦੇ ਸਾਂਝੇ ਹੀ ਦੁੱਖ ਹਨ, ਠੀਕ ਹੈ। ਨੈਕਸਟ ਹੈ ਦੁੱਖਾਂ ਦਾ ਮੂਲ ਕਾਰਨ, ਨੈਕਸਟ ਹੈਡਿੰਗ, ਦੁੱਖਾਂ ਦਾ ਮੂਲ ਕਾਰਨ। ਹੁਣ ਦੁਖੀ ਤਾਂ ਹੁੰਦੇ ਨੇ ਸਾਰੇ, ਠੀਕ ਹੈ, ਸਭ ਨੂੰ ਦੁੱਖ ਹੁੰਦੇ ਹਨ, ਪਰ ਇਹਦਾ ਮੂਲ ਕਾਰਨ ਕੀ ਹੈ, ਸਾਨੂੰ ਆਪਾਂ ਦੁੱਖਾਂ ਵਿੱਚ ਕਿਉਂ ਘਿਰੇ ਹੁੰਦੇ ਹਾਂ? ਐਨੀਵਨ, ਹਰ ਕੋਈ ਦੁੱਖਾਂ ਵਿੱਚੋਂ ਦੀ ਪਾਰ ਹੋ ਸਕਦਾ ਹੈ, ਪਰ ਕਿਉਂ ਹੁੰਦੇ ਆਪਾਂ ਦੁੱਖਾਂ ਵਿੱਚ? ਪ੍ਰਭੂ ਮੈਮ, ਕਿਉਂਕਿ ਅਸੀਂ ਆਪਣੇ ਧਰਤੀ ਤੇ ਆਏ ਦੇ ਅਸਲ ਮਕਸਦ ਨੂੰ ਹੀ ਭੁੱਲ ਗਏ ਹਾਂ, ਜਿਹੜਾ ਕਿ ਪਰਮਾਤਮਾ ਦੇ ਨਾਮ ਨੂੰ ਪ੍ਰਾਪਤ ਕਰਨਾ, ਤੇ ਅਸੀਂ ਮਾਇਆ ਮੋਹ ਵਿੱਚ ਇੰਨਾ ਫਸੇ ਹੋਏ ਹਾਂ ਕਿ ਅਸੀਂ ਪਰਮਾਤਮਾ ਦਾ ਨਾਂ ਜਪਣਾ ਹੀ ਭੁੱਲ ਗਏ ਹਾਂ। ਸਵੇਰ ਤੋਂ ਲੈ ਕੇ ਸ਼ਾਮ ਸਿਰਫ ਪੈਸੇ ਕਮਾਉਣ ਦੀ ਦੌੜ ਲੱਗੀ ਰਹਿੰਦੀ। ਠੀਕ ਹੈ, ਅਰਸ਼ੀਨ, ਯੈਸ ਅਰਸ਼ੀਨ, ਯੈਸ ਮੈਮ,
गुरबाणी विच दुखां दा मूल कारण दस्या है कि हउमै अहंकार ईरखा ही दुखां दी जड़ है। मनुख दी हउमै अहंकार अते उस दीआं जिन्नी भी बेअंत इच्छावां हन ही उसके दुखां दा कारण बनदीआं हन। जदों इन्हां इच्छावां दी पूर्ति नहीं होंदी तां उह दुखी हो जांदा है अते जदों उसकी इह इच्छावां दी पूर्ति हो जांदी है तां उसदे विच अहंकार आ जांदा है ते उह परम पिता परमात्मा नूं ही भुल जांदा है अते उह बहुत ज्यादा हंकारी हो जांदा है। इस विषय के उपर गुरबाणी विच भी लिखिया है हउमै विचक उपजे पुरखा नाम विसरीए दुख पाई। ठीक है, गुड, राइट बेटा। सो दुखां दा मूल कारण है कि संसार विच सारे बंदियां नूं दुख हुंदा है ना, पर उहदे विच कारण रीजन की आपां होर ज्यादा दुखी हुंदे आ साडी हउमै, साडा हंकार, साडी इच्छा। ਇਹ ਤਿੰਨ ਚੀਜ਼ਾਂ ਏਦਾਂ ਦੀਆਂ ਨੇ ਜਿਹੜੀਆਂ ਬੰਦੇ ਨੂੰ ਹੋਰ ਦੁਖੀ ਕਰਦੀਆਂ ਨੇ। ਠੀਕ ਹੈ, ਹੁਣ ਸਾਡੀ ਇੱਛਾ ਹੈ, ਅਸੀਂ ਮੰਨ ਲਓ ਸਾਡੇ ਕੋਲ ਇੱਕ ਕਾਰ ਆ, ਸਾਡੀ ਇੱਛਾ ਹੋ ਗਈ ਨਹੀਂ ਜੇ ਸਾਡੇ ਕੋਲ ਦੂਸਰੀ ਕਾਰ ਹੋਵੇ, ਹੋਰ ਇੱਛਾ ਵੱਧ ਗਈ ਲਗਜ਼ਰੀ ਕਾਰ ਹੋਵੇ, ਹੈ ਨਾ, ਅਤੇ ਹੋਰ ਸਾਡੀ ਇੱਛਾ ਜੇ ਆਪਾਂ ਕਿਸੇ ਨੂੰ ਦੇਖ ਲਿਆ ਉਹਨੇ ਬੜੇ ਸੋਹਣੇ ਕੱਪੜੇ ਪਾਏ ਹੋਏ ਨਾ, ਸਾਡੇ ਕੋਲ ਵੀ ਸੋਹਣੇ ਕੱਪੜੇ ਹੋਣ, ਸਾਡੇ ਕੋਲ ਵੀ ਬ੍ਰਾਂਡਡ ਕੱਪੜੇ ਹੋਣ, ਸਾਡੀਆਂ ਇੱਛਾਵਾਂ ਜਿਹੜੀਆਂ ਨੇ ਉਹ ਵੱਧਦੀਆਂ ਹੀ ਜਾਂਦੀਆਂ ਨੇ। ਜਿੰਨੀਆਂ ਤੁਸੀਂ ਆਪਣੀਆਂ ਇੱਛਾਵਾਂ ਵਧਾਓਗੇ ਨਾ ਉਨੇ ਹੀ ਤੁਸੀਂ ਦੁਖੀ ਹੋਵੋਗੇ। ਠੀਕ ਹੈ, ਇਹ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਮਿਡਲ ਕਲਾਸ ਜਿੰਨੇ ਵੀ ਹੁੰਦੇ ਨੇ। ਠੀਕ ਹੈ, ਉਹ ਕੀ ਕਰਦੇ ਨੇ, ਸਾਡੇ ਵਰਗਿਆਂ ਨੂੰ ਕੀ ਹੁੰਦਾ ਹੈ ਆਪਾਂ ਉੱਪਰ ਨੂੰ ਜਾਣਾ ਹੁੰਦਾ, ਆਪਾਂ ਥੱਲੇ ਵੀ ਨਹੀਂ ਜਾ ਸਕਦੇ। ਠੀਕ ਹੈ, ਰਾਈਟ। ਸੋ ਇਹ ਚੀਜ਼ਾਂ ਸਾਡੀਆਂ ਇੱਛਾਵਾਂ ਜਿਹੜੀਆਂ ਨੇ ਉਹ ਹਮੇਸ਼ਾ ਵੱਧਦੀਆਂ ਰਹਿੰਦੀਆਂ ਨੇ। ਜਿੱਦਾਂ ਜਿੱਦਾਂ ਆਪਾਂ ਆਪਣੀਆਂ ਇੱਛਾਵਾਂ ਨੂੰ, ਮਨ ਨੂੰ ਸੈਟਿਸਫੈਕਸ਼ਨ ਨਹੀਂ ਮਿਲਦੀ ਕਿਤੇ ਵੀ, ਮਨ ਭਟਕਦਾ ਰਹਿੰਦਾ, ਮਨ ਚੰਚਲ ਹੈ। ਠੀਕ ਹੈ, ਇਹਨੇ ਭਟਕਣਾ ਹੀ ਭਟਕਣਾ ਹੈ, ਜਿੱਥੇ ਨੂੰ ਤੁਸੀਂ ਆਪਣਾ ਮਨ ਲੈ ਕੇ ਚੱਲ ਗਏ ਉੱਥੇ ਨੂੰ ਹੀ ਇਹਨੇ ਤੁਰ ਪੈਣਾ ਆ। ਠੀਕ ਹੈ, ਸੋ ਇੱਕ ਹੁੰਦਾ ਹੈ ਈਗੋ, ਹੰਕਾਰ। ਜਿਹੜੇ ਵਿਅਕਤੀ ਨੂੰ ਹੰਕਾਰ ਹੋਏਗਾ ਉਹ ਹਮੇਸ਼ਾ ਦੁੱਖਾਂ ਵਿੱਚ ਹੀ ਰਹੇਗਾ। ਕਿਉਂ? ਮੰਨ ਲਓ ਕਿਸੇ ਵਿਅਕਤੀ ਨੂੰ ਹੰਕਾਰ ਹੈ, ਮੈਂ ਬਹੁਤ ਸੋਹਣਾ ਹਾਂ, ਮੇਰੇ ਕੋਲ ਬਹੁਤ ਸਾਰੇ ਪੈਸੇ ਨੇ। ਠੀਕ ਹੈ, ਤੇ ਉਹ ਓਦਾਂ ਦੇ ਵਿਅਕਤੀ ਨੂੰ ਕੋਈ ਮਿਲੇਗਾ? ਨਹੀਂ ਮਿਲੇਗਾ। ਸਾਰੇ ਕਹਿਣਗੇ ਪੈਸਾ ਆਪਣੇ ਕੋਲ ਰੱਖ, ਠੀਕ ਹੈ, ਸੋਹਣਾਪਨ ਆਪਣੇ ਕੋਲ ਰੱਖ। ਲੋਕੀ ਵੀ ਅੱਜ ਕੱਲ੍ਹ ਉਹਨੂੰ ਪਸੰਦ ਕਰਦੇ ਨੇ ਜਿਹੜਾ ਮਿੱਠਾ ਬੋਲਦਾ ਹੈ। ਠੀਕ ਹੈ, ਜਿਹੜਾ ਵਿਅਕਤੀ ਹਰ ਕਿਸੇ ਦੇ ਨਾਲ ਕੋਪਰੇਟ ਕਰਦਾ ਹੈ। ਸੋ ਜਿਹੜਾ ਵਿਅਕਤੀ ਹੰਕਾਰ ਵਿੱਚ ਰਹੇਗਾ ਉਹ ਨੈਚੁਰਲੀ ਐਂਡ ਤੇ ਆ ਕੇ ਇਕੱਲਾ ਰਹਿ ਜਾਂਦਾ। ਆਕੜ ਮਨੁੱਖ ਨੂੰ ਮਾਰ ਦਿੰਦੀ ਹੈ। ਠੀਕ ਹੈ ਨਾ, ਤੇ ਜੇ ਮਨੁੱਖ ਵਿੱਚ ਆਕੜ ਰਹੇਗੀ ਉਹ ਇਕੱਲਾ ਰਹਿ ਜਾਏਗਾ ਤੇ ਉਹਦੇ ਨਾਲ ਕੋਈ ਨਹੀਂ ਬੋਲੇਗਾ, ਫਿਰ ਉਹ ਮੈਂਟਲੀ ਉਹਨੂੰ ਸਟ੍ਰੈਸ ਹੋਣਾ ਸ਼ੁਰੂ ਹੋ ਜਾਏਗਾ, ਏਦਾਂ ਹੀ ਉਹਦੇ ਦੁੱਖ ਜਿਹੜੇ ਨੇ ਉਹ ਵਧੀ ਜਾਣਗੇ। ਠੀਕ ਹੈ, ਸੋ ਇਹ ਜਿਹੜੀਆਂ ਚੀਜ਼ਾਂ ਨੇ ਹਉਮੈ ਹੰਕਾਰ, ਜਿਹੜੀ ਸਾਡੀ ਇੱਛਾ ਹੈ, ਇਹ ਜਦੋਂ ਵੱਧਦੀਆਂ ਰਹਿੰਦੀਆਂ ਨੇ ਫਿਰ ਇੱਛਾਵਾਂ ਦੀ ਪੂਰਤੀ ਜਦੋਂ ਮਨੁੱਖ ਨੂੰ ਨਹੀਂ ਹੁੰਦੀ ਤਾਂ ਉਹ ਦੁਖੀ ਹੁੰਦਾ ਹੈ। ਠੀਕ ਹੈ, ਤੇ ਜੇ ਉਹਨੂੰ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ ਫਿਰ ਉਹ ਹੋਰ ਹੰਕਾਰੀ ਬਣ ਜਾਂਦਾ ਹੈ, ਤੇ ਇਹ ਹੰਕਾਰ ਜਿਹੜਾ ਹੈ ਮਨੁੱਖ ਨੂੰ ਹੋਰ ਦੁੱਖਾਂ ਵੱਲ ਲੈ ਕੇ ਜਾਂਦਾ ਹੈ। ਠੀਕ ਹੈ, ਸੋ ਸਾਨੂੰ ਇੱਛਾਵਾਂ ਜਿਹੜੀਆਂ ਨੇ ਆਪਣੀਆਂ ਲਿਮਿਟਡ ਰੱਖਣੀਆਂ ਚਾਹੀਦੀਆਂ ਨੇ। ਜਿਹੜੀ ਚੀਜ਼ ਸਾਡੇ ਕੋਲ ਹੈ ਕਈਆਂ ਨੂੰ ਇੰਨਾ ਵੀ ਨਹੀਂ ਮਿਲਦਾ, ਠੀਕ ਹੈ, ਜਿੰਨਾ ਸਾਨੂੰ ਮਿਲਿਆ ਹੋਇਆ ਹੈ ਨਾ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ ਕਿ ਜੋ ਸਾਡੇ ਕੋਲ ਹੈ ਇਸ ਟਾਈਮ ਉਹ ਚੰਗਾ ਹੈ। ਕਈ ਇਹ ਜਿੱਦਾਂ ਹੁਣ ਤੁਹਾਨੂੰ ਚਲੋ ਐਜੂਕੇਸ਼ਨ ਮਿਲ ਰਹੀ ਹੈ, ਬਹੁਤ ਵਧੀਆ ਮਿਲ ਰਹੀ ਹੈ ਨਾ। ਕਈ ਵਿਚਾਰੇ ਏਦਾਂ ਦੇ ਵੀ ਨੇ ਜਿਹਨਾਂ ਨੂੰ ਪੜ੍ਹਾਈ ਲਿਖਾਈ, ਉਹ ਸਕੂਲ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਸਕੂਲ ਜਾਣ ਦਾ ਮੌਕਾ ਹੀ ਨਹੀਂ ਮਿਲਦਾ, ਪੈਸੇ ਹੀ ਨਹੀਂ ਨੇ। ਸੋ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਤੇ ਚੰਗੇ ਕੰਮ ਕਰਿਆ ਕਰੋ ਤੇ ਟਾਈਮਲੀ ਕੰਮ ਕਰਿਆ ਕਰੋ। ਠੀਕ ਹੈ, ਸੋ ਨੈਕਸਟ ਲਿਖੋ ਦੁੱਖ ਦਾਰੂ ਹੈ। ਸੈਵਨਥ, ਦੁੱਖ ਦਾਰੂ ਹੈ। ਦਾਰੂ ਇੱਥੇ ਕੀ ਹੈ? ਇਲਾਜ, ਆਪਾਂ ਬਹੁ ਅਰਥਕ ਸ਼ਬਦ ਦੇ ਵਿੱਚ ਕੀਤਾ ਸੀ ਨਾ। ਠੀਕ ਹੈ, ਸੋ ਦੁੱਖ ਕੀ ਹੈ? ਇਲਾਜ ਹੈ। ਇਲਾਜ ਕਿੱਦਾਂ ਹੈ? ਦੁੱਖ ਹੀ ਇਲਾਜ ਹੈ। ਕਿੱਦਾਂ? ਪਤਾ ਕਿਸੇ ਨੂੰ? ਆਪਾਂ ਕਹਿਤਾ ਦੁੱਖ ਹੈ ਸਾਰੇ ਬੰਦਿਆਂ ਨੂੰ, ਦੁੱਖ ਜਿਹੜਾ ਹੈ ਉਹ ਮਨੁੱਖ ਨੂੰ ਘੁਣ ਵਾਂਗ ਖਾ ਜਾਂਦਾ, ਅੰਦਰੋਂ ਅੰਦਰ ਹੀ ਖਾ ਜਾਂਦਾ, ਪਰ ਦੁੱਖ ਹੀ ਇਲਾਜ ਹੈ। ਕਿੱਦਾਂ ਹੋਏਗਾ? ਦੇਖੋ, ਜੇ ਅਸੀਂ ਦੁਖੀ ਹੋਵਾਂਗੇ, ਠੀਕ ਹੈ, ਫਿਰ ਜਾ ਕੇ ਸਾਨੂੰ ਪਤਾ ਲੱਗੇਗਾ ਸੁਖੀ ਹੋਣ ਦਾ ਅਸਲੀ ਜਿਹੜਾ ਮਜ਼ਾ ਹੈ ਉਹ ਕੀ ਹੈ। ਠੀਕ ਹੈ, ਜੇ ਜੀਵਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਗਈਆਂ ਫਿਰ ਮਨੁੱਖ ਨੂੰ ਦੁੱਖ ਕਦੇ ਉਹਨੂੰ ਪਤਾ ਨਹੀਂ ਲੱਗੇਗਾ। ਠੀਕ ਹੈ, ਆਪਾਂ ਕਈ ਵਾਰੀ ਕਹਿੰਦੇ ਆ ਨਾ ਸਾਨੂੰ ਰਾਤ ਬੜੀ ਪਸੰਦ ਆ, ਕਈ ਕਹਿੰਦੇ ਆ ਨਾ ਰਾਤ ਬੜੀ ਚੰਗੀ ਹੁੰਦੀ ਆ, ਆਪਾਂ ਸੁੱਤੇ ਰਹਿੰਦੇ ਹਾਂ, ਹੈ ਨਾ, ਤੇ ਕੋਈ ਕੰਮ ਨਹੀਂ ਕਰਨਾ ਪੈਂਦਾ। ਪਰ ਜੇ ਦਿਨ ਨਾ ਹੋਵੇ ਤਾਂ ਸਾਨੂੰ ਰਾਤ ਫਿਰ ਤਾਂ ਬੋਰ ਹੀ ਹੋ ਜਾਏਗਾ ਨਾ ਬੰਦਾ, ਕਿਉਂਕਿ ਜੇ ਦਿਨ ਹੋਏਗਾ ਆਪਾਂ ਆਪਣਾ ਪੇਟ ਪਾਲਣ ਲਈ ਰੋਜ਼ੀ ਰੋਟੀ ਕਮਾਵਾਂਗੇ, ਬਾਹਰ ਜਾਵਾਂਗੇ। ਇਸੇ ਤਰ੍ਹਾਂ ਜੇ ਮਨੁੱਖ ਦੇ ਜੀਵਨ ਵਿੱਚ ਦੁੱਖ ਹਨ, ਠੀਕ ਹੈ,
दुख इलाज हैं जो उसके जीवन में सुख ही सुख आऊंगे तो फिर उन्हें कभी भी ये नहीं पता लगेगा कि गम नाम की भी कोई चीज है। जिंदगी का मजा दोनों चीजों नाल है, सुख भी आने चाहिए हैं दुख भी आने चाहिए हैं। चलो वह है कि दुख सब ते ना आन कट्टे जान पर आते ही आते ने तो कह लो कि जीवन का एक पहलू हैं। दुख सुख जीवन के दो पहलू हैं, ठीक है, जिस तरह दिन रात है सिक्के के दो पहलू होंगे हैं, उस तरह ही दुख सुख आता ही रहता है, कोई ना कोई दुख तो होंदा ही होंदा है, ठीक है। सो इसलिए दुख केड़ा है वह दारू है, यह हर चीज नू दूर करता है, ठीक है। फिर ये तुम लिखना है गुरु जी ने कहा है कि दुख मनुखी जीवन में बहुत महत्वपूर्ण है, ये कोटेशन ऐड कर लो बेटा, दुख दारू सब रोग पया, ठीक है, दुख दारू सब रोग पया, कि दुख की है ओ सुख का इलाज है, ठीक है, ते इहदे नाल जिन्ने भी सारे रोग ने ओ अपने आप ही भज जाते हैं, क्योंकि जो बंदा दुखी हुंदा है ना उन्ना ही वह ज्यादा हिम्मती हुंदा रहिंदा है। कई ऐदा दे हुंदे ने जिहड़े दुख विच ढेरी ढा जाते हैं, पर कई ऐदा दे व्यक्ति हुंदे ने जिहड़े दुख विच पूरी हिम्मत नाल काम करते हैं, है ना। जो आप स्ट्रगल करते हाँ फिर सानू जिंदगी का तजर्बा हुंदा है, है ना। इसे ही तरह जे मान लो थोड़े मार्क्स घट आए ने, एक बार घट आ गए तुम अगली बार घट लैन की कोशिश ही नहीं करोगे, तुम कहोगे मैं वध लैने ने, ठीक है। सो इस तरह ही दुख दारू सब रोग पिया, दुख जड़ा है वह इलाज है। नैक्सट है दुख सुख जीवन का हिस्सा हैं, दुख सुख जीवन का हिस्सा हैं, ठीक है। और जीवन जिस तरह थोड़ा पहले किया है कि सिक्के के दो पहलू हैं, जीवन का असली सच यही है कि दुख भी मनुख की जिंदगी में आना ही आना है, कि सुख भी मनुख की जिंदगी में आना ही आना है। इसलिए मनुख को दुखों तो कभी भी घबराना नहीं चाहिए, सगो उसकी हिम्मत के नाल डट के मुकाबला करना चाहिए है, ठीक है। हुण इहदे विच तुसीं एग्जाम्पल सीख सकते हो, जिस तरह श्री रामचंद्र जी देखो उन्होंने मनुखी जामे विच जन्म लिया, ठीक है। पहला उन्होंने किन्ना दुख सीगा, 14 साल उन्होंने अपने परिवार तो दूर रहना पिया, बहुत वड्डा दुख है, ठीक है। फिर जो वह जंगल विच वनवास कट रहे सन तो फिर रावण ने माता सीता अपहरण उन्होंने कर लिया, है ना, उन्होंने वो लै गया। तो फिर उन्होंने अपनी पत्नी के विछोड़े तो दूर रहना, पत्नी के विछोड़े नाल चलना पिया दुख, है ना। पर फिर भी उन्होंने हिम्मत नहीं हारी तो रावण का डट के मुकाबला किया, ठीक है। फिर श्री गुरु गोबिंद सिंह जी सरबंस दानी, इन्हों देखो कि दुख सेगा, इन्होंने धर्म की खातर पहला जो 9 साल के सन अपने इन्हों पिता कुरबानी देने लिए कहा, ठीक है ना। फिर इन्होंने अपने जोड़े पुत्र सन 4 साहबजादे उन्होंने धर्म की खातर इन्होंने कुरबान कर दिता, ठीक है ना। फिर इन्होंने माता जी देखो पूरा सरबंस वारना बहुत वड्डी गल हुंदी है, ठीक है। सो इन्होंने भी हमेशा दुखां दा सामना किया पर जीवन विच कदी भी ये घबराए नहीं, हमेशा अडोल रहे, ठीक है। सो नेक्स्ट है प्रभु सिमरन ही दुखां दा दारू है, प्रभु सिमरन ही दुखां दा दारू है, ठीक है। हुण मनुख नूं दुख तां आंदे ने पर ओह दुख किद्दां दूर हो सकदे ने, उहनां दा किद्दां इलाज हो सकदा है, ठीक है। ओह किद्दां हो सकदा है, परमात्मा दे सिमरन दे नाल, परमात्मा दी भगती दे नाल। जे असीं परमात्मा दी भगती करांगे, ठीक है, ते साडे सारे जिहड़े दुख ने ओह दूर हो जाणगे, ठीक है। सो इहदे विच इक कोटेशन आ रही है, नानक दुखिया सब संसार सो सुखिया जिस नाम आधार, ठीक है। नानक दुखिया सब संसार सो सुखिया जिस नाम आधार, ठीक है। सिर्फ वही व्यक्ति सुखी है जिसने परमात्मा का नाम जपना है, परमात्मा का नाम सिमरन करना है। तो परमात्मा का जेड़े नाम सिमरन करते हैं वह की करते हैं,
ਉਹ ਇਸ ਭਵ ਸਾਗਰ ਤੋਂ ਤਰ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਹੈ ਕਿ ਦੁੱਖ ਨਹੀਂ ਆਉਂਦੇ, ਦੁੱਖ ਆਉਂਦੇ ਨੇ, ਪਰ ਉਹ ਦੁੱਖਾਂ ਤੋਂ ਬਾਹਰ ਨਿਕਲਣ ਲਈ ਉਹਨਾਂ ਨੂੰ ਇੱਕ ਹੌਸਲਾ, ਇੱਕ ਸ਼ਕਤੀ ਮਿਲ ਜਾਂਦੀ ਹੈ। ਠੀਕ ਹੈ, ਸੋ ਆਮ ਜੀਵਨ ਵਿੱਚ ਜਦੋਂ ਦੁੱਖਾਂ ਦੇ ਵਿੱਚ ਆਪਣੇ ਵੀ ਸਾਥ ਛੱਡ ਜਾਂਦੇ ਨੇ, ਕਿਉਂਕਿ ਕੋਈ ਵੀ ਰਿਲੇਟਿਵ ਸਾਡੇ ਕੋਲ ਨਹੀਂ ਖੜਾ ਹੁੰਦਾ ਜਦੋਂ ਸਾਨੂੰ ਦੁੱਖ ਹੁੰਦਾ, ਸਾਰੇ ਦੂਰ ਦੂਰ ਜਾਂਦੇ ਨੇ, ਬਸ ਇੱਕ ਪਰਮਾਤਮਾ ਹੀ ਹੈ ਜਿਹੜਾ ਹਮੇਸ਼ਾ ਸਾਡੇ ਕੋਲ ਰਹਿੰਦਾ ਆ। ਠੀਕ ਹੈ, ਦੁੱਖ ਵਿੱਚ ਜੇ ਕੋਈ ਆਸਰਾ ਹੁੰਦਾ ਹੈ ਤਾਂ ਉਹ ਕੇਵਲ ਪਰਮਾਤਮਾ ਦੇ ਨਾਮ ਦਾ ਹੀ ਹੁੰਦਾ ਹੈ। ਰੱਬ ਦੀ ਰਜ਼ਾ ਵਿੱਚ ਰਹਿਣਾ, ਉਸਦਾ ਸਿਮਰਨ ਕਰਨਾ ਤੇ ਉਸਦੇ ਪਾਣੀ ਨੂੰ ਮਿੱਠਾ ਕਰਕੇ ਮੰਨਣਾ, ਤੇਰਾ ਕੀ ਆ, ਤੇਰਾ ਪਾਣਾ ਮਿੱਠਾ ਲੱਗੇ। ਇਹ ਲਾਈਨਸ ਲਿਖ ਸਕਦੇ ਹੋ, ਠੀਕ ਹੈ, ਕਿ ਜੋ ਪਰਮਾਤਮਾ ਦੀ ਰਜ਼ਾ ਹੈ ਉਹ ਸਾਨੂੰ ਮਿੱਠਾ ਲੱਗਦਾ ਹੈ, ਅਸੀਂ ਉਹਦੇ ਵਿੱਚ ਹੀ ਖੁਸ਼ ਰਹਿਣਾ ਹੈ। ਦੁੱਖਾਂ ਤੋਂ ਮੁਕਤੀ ਪਾਉਣ ਦਾ ਅਹਿਮ ਸਾਧਨ ਹੈ। ਠੀਕ ਹੈ, ਫਿਰ ਕਿਸੇ ਮਹਾਂਪੁਰਖ ਨੇ ਫਰਮਾਇਆ ਹੈ, ਫਿਰ ਤੁਸੀਂ ਇਹ ਵਾਲੀ ਕੋਟੇਸ਼ਨ ਲਿਖ ਦੇਣੀ, ਨਾਨਕ ਦੁਖੀਆ ਸਭ ਸੰਸਾਰ ਸੋ ਦੁੱਖ ਸੁਖੀਆ ਜਿਸ ਨਾਮ ਆਧਾਰ। ਠੀਕ ਹੈ, ਸੋ ਐਂਡ ਵਿੱਚ ਆਪਾਂ ਕੀ ਕਰਨਾ ਹੈ, ਸਿੱਟਾ, ਲਾਸਟ ਸਿੱਟਾ ਵਿੱਚ ਅਸੀਂ ਜੋ ਪੜ੍ਹਿਆ ਐਸੇ ਦੇ ਵਿੱਚ ਆਪਾਂ ਸਾਰਾ ਹੀ ਲਿਖ ਦੇਣਾ। ਠੀਕ ਹੈ, ਹੁਣ ਸਿੱਟਾ ਵਿੱਚ ਆਪਾਂ ਕੀ ਲਿਖਾਂਗੇ ਕਿ ਅੰਤ ਵਿੱਚ ਕਿਹਾ ਜਾ ਸਕਦਾ ਹੈ ਕਿ ਚਾਹੇ ਸੁੱਖ ਦੁੱਖ ਦੋਨੋਂ ਜ਼ਿੰਦਗੀ ਵਿੱਚ ਆਉਂਦੇ ਹਨ, ਠੀਕ ਹੈ, ਅਮੀਰਾਂ ਦੇ ਵੀ ਦੁੱਖ ਸਾਂਝੇ ਹੁੰਦੇ ਹਨ, ਗਰੀਬਾਂ ਦੇ ਵੀ ਦੁੱਖ ਸਾਂਝੇ ਹੁੰਦੇ ਹਨ, ਪਰ ਦੁੱਖਾਂ ਦਾ ਮੁਕਾਬਲਾ ਕਰਨ ਲਈ ਸਾਨੂੰ ਕੀ ਕਰਨਾ ਚਾਹੀਦਾ ਹੈ, ਰੱਬ ਦਾ ਨਾਮ ਲੈਣਾ ਚਾਹੀਦਾ ਹੈ, ਆਪਣੀ ਹਉਮੈ ਨੂੰ, ਹੰਕਾਰ ਨੂੰ, ਆਪਣੀਆਂ ਇੱਛਾਵਾਂ ਨੂੰ ਘਟਾਉਣਾ ਚਾਹੀਦਾ ਹੈ। ਠੀਕ ਹੈ, ਤੇ ਮਹਾਂਪੁਰਖਾਂ ਦੇ ਜਿੰਨੇ ਵੀ ਵੱਡੇ ਵੱਡੇ ਪੁਰਖ ਨੇ ਜਾਂ ਕੋਈ ਬਹੁਤ ਮਹਾਨ ਵਿਅਕਤੀ ਹੈ, ਠੀਕ ਹੈ, ਜਿਸ ਤਰ੍ਹਾਂ APJ ਅਬਦੁਲ ਕਲਾਮ, ਰਾਈਟ, ਠੀਕ ਹੈ, ਉਹਨਾਂ ਦੇ ਜਿਸ ਤਰ੍ਹਾਂ ਸ਼੍ਰੀ ਰਾਮ ਚੰਦਰ ਜੀ, ਠੀਕ ਹੈ, ਗੁਰੂ ਗੋਬਿੰਦ ਸਿੰਘ ਜੀ, ਇਹਨਾਂ ਦੇ ਜੀਵਨ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਵੀ ਦੁੱਖਾਂ ਤੋਂ ਬਾਹਰ ਨਿਕਲੇ ਸਨ। ਠੀਕ ਹੈ, ਤੇ ਸੋ ਮਨੁੱਖ ਦੁਨਿਆਵੀ ਮੋਹ ਮਾਇਆ ਦਾ ਤਿਆਗ ਕਰਕੇ ਤੇ ਸਰਬ ਸ਼ਕਤੀਮਾਨ ਪਰਮ ਪਿਤਾ ਪਰਮੇਸ਼ਵਰ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਹਰ ਸਥਿਤੀ ਚ ਰਹਿੰਦਿਆਂ ਆਪਣਾ ਜੀਵਨ ਸਫਲ ਕਰ ਸਕਦਾ ਹੈ। ਠੀਕ ਹੈ, ਕਿ ਮਨੁੱਖ ਪਰਮਾਤਮਾ ਦੇ ਨਾਮ ਦੇ ਆਸਰੇ ਹੀ ਉਹਦੀ ਜਿਹੜੀ ਇੱਕ ਨਈਆ ਹੈ ਉਹ ਪਾਰ ਹੋ ਸਕਦੀ ਹੈ। ਕਲੀਅਰ ਬੇਟਾ, ਸੋ ਇਹਦੇ ਵਿੱਚ ਤੁਸੀਂ ਦੇਖੋ ਕੋਟੇਸ਼ਨ ਨੇ, ਰਾਈਟ, ਤਿੰਨ ਚਾਰ ਕੋਟੇਸ਼ਨ ਨੇ, ਇਹਨਾਂ ਨੂੰ ਤੁਸੀਂ ਲਿਖ ਸਕਦੇ ਹੋ। ਓਕੇ, ਰਾਈਟ,